ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਤੁਹਾਨੂੰ ਬਣਾਉਣਾ ਦੱਸੂਗੀ ਇਹ ਵਾਲਾ ਡਿਜ਼ਾਈਨ। ਇਸ ਡਿਜ਼ਾਈਨ ਨੂੰ ਬਣਾਉਣ ਦੇ ਲਈ ਸਿਲਾਈ ਉੱਪਰ 15-15 ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਚਾਹੀਦੇ ਨੇ ਤੇ 4 ਕੁੰਡੇ ਵੱਧ। ਇਹ ਡਿਜ਼ਾਈਨ ਦੀ ਸਿੱਧੀ ਸਾਈਡ ਹੈ, ਇਹ ਵਾਲੀ ਉਲਟੀ ਸਾਈਡ ਹੈ। ਚਲੋ ਜੀ ਸ਼ੁਰੂ ਕਰਦੇ ਹਾਂ ਡਿਜ਼ਾਈਨ ਬਣਾਉਣਾ। ਇਸ ਡਿਜ਼ਾਈਨ ਨੂੰ ਬਣਾਉਣ ਦੇ ਲਈ ਮੈਂ ਸਿਲਾਈ ਉੱਪਰ 19 ਕੁੰਡੇ ਲੈਤੇ ਨੇ, 15 ਕੁੰਡੇ ਡਿਜ਼ਾਈਨ ਦੇ ਹਿਸਾਬ ਨਾਲ ਤੇ 4 ਕੁੰਡੇ ਵੱਧ। ਪਹਿਲੀ ਸਿਲਾਈ ਸਿੱਧੀ ਸਾਈਡ, ਪਹਿਲੇ 3 ਕੁੰਡੇ ਉਲਟੇ। ਪਹਿਲੇ ਕੁੰਡੇ ਨੂੰ ਸਿੱਧਾ ਹੀ ਬੁਣ ਸਕਦੇ ਹੋ, ਬਿਨ ਬੁਣਿਆ ਵੀ ਉਤਾਰ ਸਕਦੇ ਹੋ, ਪਰ ਮੈਂ ਇਸ ਨੂੰ ਉਲਟਾ ਬੁਣੂੰਗੀ। 2 ਕੁੰਡੇ ਇੱਥੋਂ ਡਿਜ਼ਾਈਨ ਸ਼ੁਰੂ ਹੁੰਦਾ, 2 ਕੁੰਡੇ ਡਿਜ਼ਾਈਨ ਦੇ ਉਲਟੇ। ਧਾਗਾ ਦੂਸਰੀ ਸਾਈਡ। ਇਹ 6 ਕੁੰਡਿਆਂ ਦੀ ਕੇਵਲ ਬਦਲੀ ਕਰਾਂਗੇ। ਬੈਕ ਸਾਈਡ ਤੋਂ 3 ਕੁੰਡਿਆਂ ਦੇ ਵਿੱਚ ਇਸ ਤਰ੍ਹਾਂ ਸਿਲਾਈ ਪਾਵਾਂਗੇ ਤੇ ਪਿੱਛੇ ਵਾਲੇ ਕੁੰਡੇ ਅੱਗੇ ਲੈ ਕੇ ਆਵਾਂਗੇ ਤੇ ਅੱਗੇ ਵਾਲੇ ਕੁੰਡੇ ਪਿੱਛੇ ਲੈ ਕੇ ਜਾਵਾਂਗੇ। 3 ਕੁੰਡੇ 6 ਕੁੰਡੇ ਸਿੱਧੇ ਬਣਾਵਾਂਗੇ। 1 2 3 4 5 6। ਤੇ 6 ਕੁੰਡਿਆਂ ਦੀ ਕੇਵਲ ਬਦਲੀ ਕਰਨ ਤੋਂ ਬਾਅਦ ਚ ਧਾਗਾ ਆਪਣੀ ਸਾਈਡ, 1 ਕੁੰਡਾ ਉਲਟਾ, ਧਾਗਾ ਦੂਸਰੀ ਸਾਈਡ, 6 ਕੁੰਡੇ ਸਿੱਧੇ। 1 2 3 4 5 6। ਧਾਗਾ ਆਪਣੀ ਸਾਈਡ, 2 ਕੁੰਡੇ ਉਲਟੇ ਡਿਜ਼ਾਈਨ ਦੇ ਨੇ। ਇਹ ਐਜ ਸਟਿਚ ਕੁੰਡਾ ਗਾ, ਇਸ ਨੂੰ ਤੁਸੀਂ ਉਲਟਾ ਹੀ ਬੁਣ ਸਕਦੇ ਹੋ, ਬਿਨ ਬੁਣਿਆ ਵੀ ਉਤਾਰ ਸਕਦੇ ਹੋ, ਪਰ ਮੈਂ ਇਸ ਨੂੰ ਵੀ ਉਲਟਾ ਬੁਣੂੰਗੀ। ਦੂਸਰੀ ਸਿਲਾਈ, ਜਿਹੜੇ ਇੱਧਰਲੀ ਸਾਈਡ ਤੋਂ ਉਲਟੇ ਕੁੰਡੇ ਨੂੰ ਇੱਧਰਲੀ ਸਾਈਡ ਤੋਂ ਸਿੱਧੇ ਬੁਣੇ ਜਾਣਗੇ, ਜਿਹੜੇ ਇੱਧਰਲੀ ਸਾਈਡ ਤੋਂ ਸਿੱਧੇ ਕੁੰਡੇ ਨੂੰ ਇੱਧਰਲੀ ਸਾਈਡ ਤੋਂ ਉਲਟੇ ਬੁਣੇ ਜਾਣਗੇ। ਪਹਿਲਾ ਕੁੰਡਾ ਉਲਟਾ, ਧਾਗਾ ਦੂਸਰੀ ਸਾਈਡ, 2 ਕੁੰਡੇ ਸਿੱਧੇ। 1 2 ਧਾਗਾ ਆਪਣੀ ਸਾਈਡ, 6 ਕੁੰਡੇ ਉਲਟੇ। 1 2 3 4 5 6। ਧਾਗਾ ਦੂਸਰੀ ਸਾਈਡ, 1 ਕੁੰਡਾ ਸਿੱਧਾ, ਧਾਗਾ ਆਪਣੀ ਸਾਈਡ, 6 ਕੁੰਡੇ ਉਲਟੇ। 1 2 3 4 5 6। ਧਾਗਾ ਦੂਸਰੀ ਸਾਈਡ, 2 ਕੁੰਡੇ ਸਿੱਧੇ। 1 2 ਧਾਗਾ ਆਪਣੀ ਸਾਈਡ, ਲਾਸਟ ਦਾ ਕੁੰਡਾ ਉਲਟਾ। ਤੀਸਰੀ ਸਿਲਾਈ ਸਿੱਧੀ ਸਾਈਡ, ਪਹਿਲੇ 3 ਕੁੰਡੇ ਉਲਟੇ। 1 2 3 ਧਾਗਾ ਦੂਸਰੀ ਸਾਈਡ, 6 ਕੁੰਡੇ ਸਿੱਧੇ। 1 2 3 4 5 6। ਧਾਗਾ ਆਪਣੀ ਸਾਈਡ, 1 ਕੁੰਡਾ ਉਲਟਾ, ਧਾਗਾ ਦੂਸਰੀ ਸਾਈਡ, 6 ਕੁੰਡੇ ਸਿੱਧੇ। 1 2 3 4 5 6। ਧਾਗਾ ਆਪਣੀ ਸਾਈਡ, ਲਾਸਟ ਦੇ 3 ਕੁੰਡੇ ਉਲਟੇ। 1 2 3। ਚੌਥੀ ਸਿਲਾਈ ਉਲਟੀ ਸਾਈਡ, ਪਹਿਲਾ ਕੁੰਡਾ ਉਲਟਾ। ਜੋ ਕੁੰਡਾ ਜਿਸ ਤਰ੍ਹਾਂ ਦਾ ਦਿਖਾਈ ਦਿੰਦਾ ਉਹ ਇਸ ਤਰ੍ਹਾਂ ਹੀ ਬੁਣਾਂਗੇ। ਧਾਗਾ ਦੂਸਰੀ ਸਾਈਡ, 2 ਕੁੰਡੇ ਸਿੱਧੇ, ਧਾਗਾ ਆਪਣੀ ਸਾਈਡ, 6 ਕੁੰਡੇ ਉਲਟੇ। 1 2 3 4 5 6। ਧਾਗਾ ਦੂਸਰੀ ਸਾਈਡ, 1 ਕੁੰਡਾ ਸਿੱਧਾ, ਧਾਗਾ ਆਪਣੀ ਸਾਈਡ, 6 ਕੁੰਡੇ ਉਲਟੇ। 1 2 3 4 5 6। ਧਾਗਾ ਦੂਸਰੀ ਸਾਈਡ, 2 ਕੁੰਡੇ ਸਿੱਧੇ। 1 2 ਤੇ ਲਾਸਟ ਦਾ ਕੁੰਡਾ ਉਲਟਾ। 4 ਸਲਾਈਆਂ ਡਿਜ਼ਾਈਨ ਦੀਆਂ ਕੰਪਲੀਟ ਹੋ ਗਈਆਂ। ਪੰਜਵੀਂ ਸਿਲਾਈ ਸਿੱਧੀ ਸਾਈਡ, ਪਹਿਲੇ 3 ਕੁੰਡੇ ਉਲਟੇ, ਧਾਗਾ ਦੂਸਰੀ ਸਾਈਡ, 6 ਕੁੰਡੇ ਸਿੱਧੇ। 1 2 3 4 5 6। ਧਾਗਾ ਆਪਣੀ ਸਾਈਡ, 1 ਕੁੰਡਾ ਉਲਟਾ, ਧਾਗਾ ਦੂਸਰੀ ਸਾਈਡ, 6 ਕੁੰਡੇ ਸਿੱਧੇ। 1 2 3 4 5 6। ਧਾਗਾ ਆਪਣੀ ਸਾਈਡ, 3 ਕੁੰਡੇ ਉਲਟੇ। 6ਵੀਂ ਸਿਲਾਈ ਉਲਟੀ ਸਾਈਡ,
ਪਹਿਲਾ ਕੁੰਡਾ ਉਲਟਾ, ਧਾਗਾ ਦੂਸਰੀ ਸਾਈਡ 2 ਕੁੰਡੇ ਸਿੱਧੇ, ਧਾਗਾ ਆਪਣੀ ਸਾਈਡ 6 ਕੁੰਡੇ ਉਲਟੇ, 1 2 3 4 5 6, ਧਾਗਾ ਦੂਸਰੀ ਸਾਈਡ 1 ਕੁੰਡਾ ਸਿੱਧਾ, ਧਾਗਾ ਆਪਣੀ ਸਾਈਡ 6 ਕੁੰਡੇ ਉਲਟੇ, 1 2 3 4 5 6, ਧਾਗਾ ਦੂਸਰੀ ਸਾਈਡ 2 ਕੁੰਡੇ ਸਿੱਧੇ ਤੇ ਲਾਸਟ ਦਾ ਕੁੰਡਾ ਉਲਟਾ। 7ਵੀਂ ਸਿਲਾਈ ਸਿੱਧੀ ਸਾਈਡ, ਪਹਿਲੇ 3 ਕੁੰਡੇ ਉਲਟੇ, 1 2 3, ਧਾਗਾ ਦੂਸਰੀ ਸਾਈਡ 6 ਕੁੰਡੇ ਸਿੱਧੇ, 1 2 3 4 5 6, ਧਾਗਾ ਆਪਣੀ ਸਾਈਡ 1 ਕੁੰਡਾ ਉਲਟਾ, ਧਾਗਾ ਦੂਸਰੀ ਸਾਈਡ। ਜਿਸ ਤਰ੍ਹਾਂ ਆਪਾਂ ਨੇ ਇਹ ਵਾਲੀ ਕੇਬਲ ਬਦਲੀ ਕੀਤੀ ਸੀ ਉਸੇ ਤਰ੍ਹਾਂ ਹੀ ਹੁਣ ਇਹ 6 ਕੁੰਡਿਆਂ ਦੀ ਕੇਬਲ ਬਦਲੀ ਕਰਾਂਗੇ। ਉਹ ਪਿਛਲੇ ਕੁੰਡੇ ਆਪਾਂ ਅੱਗੇ ਲੈ ਕੇ ਤੇ ਅੱਗੇ ਵਾਲੇ ਕੁੰਡੇ ਪਿਛਲੇ ਲੈ ਕੇ ਗਏ ਸੀ, ਇਹਦੇ ਪਿਛਲੇ ਕੁੰਡੇ ਅੱਗੇ ਲੈ ਕੇ ਆਵਾਂਗੇ, ਅੱਗੇ ਦੀ 3 ਕੁੰਡਿਆਂ 'ਚ ਸਿਲਾਈ ਪਾਵਾਂਗੇ। ਇਸ ਤਰ੍ਹਾਂ 6 ਕੁੰਡਿਆਂ ਨੂੰ ਸਿੱਧੇ ਬਣਾਂਗੇ, 1 2 3 4 5 6, ਧਾਗਾ ਆਪਣੀ ਸਾਈਡ 3 ਕੁੰਡੇ ਉਲਟੇ, 1 2 3। 8ਵੀਂ ਸਿਲਾਈ ਉਲਟੀ ਸਾਈਡ, ਪਹਿਲਾ ਕੁੰਡਾ ਉਲਟਾ, ਧਾਗਾ ਦੂਸਰੀ ਸਾਈਡ 2 ਕੁੰਡੇ ਸਿੱਧੇ, ਧਾਗਾ ਆਪਣੀ ਸਾਈਡ 6 ਕੁੰਡੇ ਉਲਟੇ, 1 2 3 4 5 6, ਧਾਗਾ ਦੂਸਰੀ ਸਾਈਡ 1 ਕੁੰਡਾ ਸਿੱਧਾ, ਧਾਗਾ ਆਪਣੀ ਸਾਈਡ 6 ਕੁੰਡੇ ਉਲਟੇ, 1 2 3 4 5 6, ਧਾਗਾ ਦੂਸਰੀ ਸਾਈਡ 2 ਕੁੰਡੇ ਸਿੱਧੇ, ਲਾਸਟ ਦਾ ਕੁੰਡਾ ਉਲਟਾ। 9ਵੀਂ ਸਿਲਾਈ ਸਿੱਧੀ ਸਾਈਡ, ਪਹਿਲੇ 3 ਕੁੰਡੇ ਉਲਟੇ, 1 2 3, ਧਾਗਾ ਦੂਸਰੀ ਸਾਈਡ 6 ਕੁੰਡੇ ਸਿੱਧੇ, 1 2 3 4 5 6, ਧਾਗਾ ਆਪਣੀ ਸਾਈਡ 1 ਕੁੰਡਾ ਉਲਟਾ, ਧਾਗਾ ਦੂਸਰੀ ਸਾਈਡ 6 ਕੁੰਡੇ ਸਿੱਧੇ, 1 2 3 4 5 6, ਧਾਗਾ ਆਪਣੀ ਸਾਈਡ ਲਾਸਟ ਦੇ 3 ਕੁੰਡੇ ਉਲਟੇ। 10ਵੀਂ ਸਿਲਾਈ ਉਲਟੀ ਸਾਈਡ, ਪਹਿਲਾ ਕੁੰਡਾ ਉਲਟਾ, ਧਾਗਾ ਦੂਸਰੀ ਸਾਈਡ 2 ਕੁੰਡੇ ਸਿੱਧੇ, ਧਾਗਾ ਆਪਣੀ ਸਾਈਡ 6 ਕੁੰਡੇ ਉਲਟੇ, 1 2 3 4 5 6, ਧਾਗਾ ਦੂਸਰੀ ਸਾਈਡ 1 ਕੁੰਡਾ ਸਿੱਧਾ, ਧਾਗਾ ਆਪਣੀ ਸਾਈਡ 6 ਕੁੰਡੇ ਉਲਟੇ, 1 2 3 4 5 6, ਧਾਗਾ ਦੂਸਰੀ ਸਾਈਡ 2 ਕੁੰਡੇ ਸਿੱਧੇ, ਧਾਗਾ ਆਪਣੀ ਸਾਈਡ ਲਾਸਟ ਦਾ ਕੁੰਡਾ ਉਲਟਾ। 11ਵੀਂ ਸਿਲਾਈ ਸਿੱਧੀ ਸਾਈਡ, ਪਹਿਲੇ 3 ਕੁੰਡੇ ਉਲਟੇ, ਧਾਗਾ ਦੂਸਰੀ ਸਾਈਡ 6 ਕੁੰਡੇ ਸਿੱਧੇ, 1 2 3 4 5 6, ਧਾਗਾ ਆਪਣੀ ਸਾਈਡ 1 ਕੁੰਡਾ ਉਲਟਾ, ਧਾਗਾ ਦੂਸਰੀ ਸਾਈਡ 6 ਕੁੰਡੇ ਸਿੱਧੇ, 1 2 3 4 5 6, ਧਾਗਾ ਆਪਣੀ ਸਾਈਡ 3 ਕੁੰਡੇ ਉਲਟੇ। 12ਵੀਂ ਸਿਲਾਈ ਉਲਟੀ ਸਾਈਡ, ਪਹਿਲਾ ਕੁੰਡਾ ਉਲਟਾ, ਧਾਗਾ ਦੂਸਰੀ ਸਾਈਡ 2 ਕੁੰਡੇ ਸਿੱਧੇ, ਧਾਗਾ ਆਪਣੀ ਸਾਈਡ 6 ਕੁੰਡੇ ਉਲਟੇ, 1 2 3 4 5 6, ਧਾਗਾ ਦੂਸਰੀ ਸਾਈਡ 1 ਕੁੰਡਾ ਸਿੱਧਾ, ਧਾਗਾ ਆਪਣੀ ਸਾਈਡ 6 ਕੁੰਡੇ ਉਲਟੇ, 1 2 3 4 5 6, ਧਾਗਾ ਦੂਸਰੀ ਸਾਈਡ 2 ਕੁੰਡੇ ਸਿੱਧੇ, ਧਾਗਾ ਆਪਣੀ ਸਾਈਡ ਲਾਸਟ ਦਾ ਕੁੰਡਾ ਉਲਟਾ। ਇਹ 12 ਸਿਲਾਈਆਂ ਦੇ ਵਿੱਚ ਆਪਣਾ ਇਹ ਵਾਲਾ ਡਿਜ਼ਾਈਨ ਬਣ ਕੇ ਕੰਪਲੀਟ ਹੋ ਗਿਆ। ਇਹ ਦੇਖੋ ਇੱਥੇ ਕੇਬਲ ਬਦਲੀ ਹੋਈ ਆ, ਇਹਦੀ 7ਵੀਂ ਸਿਲਾਈ 'ਚ ਹੋਈ ਆ, ਤੇ ਪਹਿਲੀ ਸਿਲਾਈ ਦੇ ਵਿੱਚ ਇੱਥੋਂ ਦੁਬਾਰਾ ਇਹ ਵਾਲੀ ਕੇਬਲ ਬਦਲੀ ਹੋ ਜੂਗੀ। ਇਹਨਾਂ 12 ਸਿਲਾਈਆਂ ਨੂੰ ਬਾਰ-ਬਾਰ ਰਿਪੀਟ ਕਰਦੇ ਜਾਓ।
ਤੇ ਇੱਕ ਸ਼ਾਨਦਾਰ ਡਿਜ਼ਾਈਨ ਤਿਆਰ ਕਰਦੇ ਜਾਓ। ਵੀਡੀਓ ਨੂੰ ਲਾਈਕ, ਸ਼ੇਅਰ ਔਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਥੈਂਕ ਯੂ।